वाहिगुरु जी की फतेह। वाहिगुरु जी, सवेर का टाइम है जी, हुण आपां झाड़ू लगा रहे हैं जी, साफ सफाई कर रहे हैं। ये झाड़ू वधिया खासा ना, मिट्टी नहीं लगती, ना हां तो कट रहे हैं भाई, आज थोड़ा दिन जा छड़ गया, थोड़े लेट हो गया जा, सवेरे तक पाऊंगा। हां नाले मज़े मिलदी बाहर, अंदर नहीं मिलदी ना, ओनो बाहर कट के फिर गड्डी है, वो ठंड होंदी बाहर, एक मिल जांदी अंदर, एक दूसरी नहीं मिलदी अंदर। भाई हो गया कम निबड़ गया, जे पिंड च कहते दुध पीलो से पीते नहीं पीते, शहर च कहते सब दुध दे, शहर च बड़ी चंगा लगता है। बोतलों की बहुत लोड़ पैंदी है, मैं चकला चक लेंगी। अच्छा सानू पता नहीं लगे, कौन अमनिंदर एक ले गए रख लो कॉपी, कॉपी जी रख लो कॉपी जी, ओ पा लिया करो,
ਮੱਝਾਂ ਦੁੱਧ ਪੈ ਗਿਆ ਬੋਤਲ ਚ ਗੰਨੇ ਲੈਣ ਵਾਸਤੇ ਇੱਥੇ ਘਰੇ ਵੀ ਬੱਚੇ ਚੁੱਪਣਗੇ ਦੀਦੀ ਹੋਣੀ ਵੀ ਚੁੱਪ ਲੈਂਦੇ ਨੇ ਸਾਰੇ ਜਾਣੇ ਵੀਰ ਜੀ ਅਤੇ ਅਸੀਂ ਰਾਜਪੁਰੇ ਵੀ ਲੈ ਕੇ ਜਾਵਾਂਗੇ ਹੁਣ ਅਸੀਂ ਚੱਲੇ ਖੇਤ ਗੰਨੇ ਲੈਣ ਆ ਕੇ ਮਿਲਦੇ ਆ ਫਿਰ ਛੰਗੋ ਫਿਰ ਟਾਈਮ ਲੱਗਦਾ ਹੁਣ ਬਸ ਉਹ ਦੇਖੋ ਧੁੱਪ ਆ ਗਈ ਸੂਰਜ ਆ ਗਿਆ ਹੁਣ ਇਹਨਾਂ ਨੂੰ ਬੜੇ ਵਧੀਆ ਲੱਗਦੇ ਨੇ ਇਹ ਫਰੈਸ਼ ਜਿਹੜੇ ਖੇਤਾਂ ਦੇ ਗੰਨੇ ਲਾਏ ਦਿੰਦੇ ਨੇ ਬਿਲਕੁਲ ਫਰੈਸ਼ ਗੰਨੇ ਲਿਆਉਂਦੇ ਆ ਤਾਂ ਕਿ ਇਹਨਾਂ ਨੇ ਤੋੜ ਕੇ ਜਿਹੜੇ ਚੁੱਪ ਰਹੇ ਆ ਜਿਵੇਂ ਆਪਣੇ ਢੰਗ ਨਾਲ ਚੁੱਪਣਾ ਹੋਊਗਾ ਚੁੱਪ ਰਹਿਣਗੇ ਪਰ ਸਾਡੇ ਕੋਲ ਤਾਂ ਅਸੀਂ ਵਿਹਲੇ ਸੀਗੇ ਨਾਲੇ ਧੁੱਪ ਦੀ ਚੁਗੰਨਾ ਚੁੱਪਣ ਨੂੰ ਮਨ ਕਰ ਰਿਹਾ ਤਾਂ ਕਰਕੇ ਦੇਖੋ ਇੱਕ ਤਾਂ ਅਸੀਂ ਤਸਲਾ ਭਰ ਗਈ ਲੈ ਛਿੜਕਿਆ ਨਾ ਚੁੱਪ ਚੁੱਪ ਕੇ ਆਂਟੀ ਨੂੰ ਪੁੱਛਿਆ ਸੀ ਆਂਟੀ ਕਹਿੰਦੇ ਮੈਂ ਵੀ ਜੂਸੇ ਪੀਂਦੀ ਹੁੰਦੀ ਹਾਂ ਗੰਨਿਆਂ ਦਾ ਇੰਨਾ ਤਾਂ ਵੀ ਨਹੀਂ ਚੁੱਪੇ ਜਾਂਦੇ ਹੈਗੇ ਅਤੇ ਜਿਹੜਾ ਨਾ ਫਰੈਸ਼ ਗੰਨਾ ਹੁੰਦਾ ਇਹਦਾ ਜਿਹੜਾ ਰਸ ਹੈ ਇਹ ਇੰਨੀ ਤਾਕਤ ਦਿੰਦਾ ਆਪਣੇ ਸਰੀਰ ਨੂੰ ਨਾਲੇ ਠੰਡਕ ਪਹੁੰਚਾਉਂਦਾ ਤਾਂ ਕਰਕੇ ਆਪਾਂ ਨੂੰ ਗੰਨੇ ਦਾ ਰਸ ਪੀਣਾ ਵੀ ਬਹੁਤ ਜ਼ਰੂਰੀ ਹੈ ਅਤੇ ਰਸ ਨਾਲੋਂ ਵੀ ਜ਼ਿਆਦਾ ਰਸ ਆਪਾਂ ਨੂੰ ਗੰਨਾ ਚੁੱਪਣ ਤੋਂ ਮਿਲਦਾ ਹੈ ਨਾ ਕਿੰਨੇ ਬੋਰੀਆਂ ਵਾਲਾ ਸੀ ਕਿੰਨੇ ਪਤਾ ਹੀ ਨਹੀਂ ਲੱਗਦਾ